ਤਬਾਹੀ ਦਾ ਇਹ ਮੰਜ਼ਰ ਪਠਾਨਕੋਟ ਦੇ ਪਿੰਡ ਕਲੀਹਾਰੀ ਦਾ ਹੈ, ਜਿੱਥੇ ਰਾਤ ਤੇਜ਼ ਮੀਂਹ ਪੈਣ ਕਾਰਨ ਇੱਕ ਕੱਚੇ ਮਕਾਨ ਦੀ ਛੱਤ ਡਿੱਗਣ ਨਾਲ ਪਰਿਵਾਰ ਦੇ 3 ਜੀਆਂ ਦੀ ਮੌਤ ਹੋ ਗਈ। ਮ੍ਰਿਤਕਾਂ 'ਚ ਇੱਕ ਮਹਿਲਾ ਤੇ ਉਸਦੇ 2 ਬੱਚੇ ਸ਼ਾਮਿਲ ਨੇ, ਜਦਕਿ ਇਸ ਹਾਦਸੇ ਵਿੱਚ ਪਰਿਵਾਰ ਦੇ 2 ਹੋਰ ਮੈਂਬਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜ਼ੇਰੇ ਇਲਾਜ ਹਸਪਤਾਲ ਪਹੁੰਚਾਇਆ ਗਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਛੱਤ ਡਿੱਗਣ ਨਾਲ ਹੋਏ ਧਮਾਕੇ ਦੀ ਆਵਾਜ਼ ਸੁਣ ਪਿੰਡ ਦੇ ਲੋਕ ਇਕੱਠੇ ਹੋਏ, ਜਿਨ੍ਹਾਂ ਨੇ ਸਾਰਿਆਂ ਨੂੰ ਮਲਬੇ ਹੇਠੋਂ ਕੱਢਿਆ, ਪਰ ਉਦੋਂ ਤੱਕ ਭਾਣਾ ਵਾਪਰ ਚੁੱਕਾ ਸੀ। ਵਰਖਾ ਦੇ ਕਾਰਨ ਉਹ ਕੱਚਾ ਮਕਾਨ ਢਹਿ ਗਿਆ। ਉਹਦੇ ਵਿੱਚ 3 4 5 ਪੂਰਾ ਪਰਿਵਾਰ ਹੀ ਪਿੰਡ ਦਾ 6-7 ਮੈਂਬਰ ਹੀ ਉਹਦੇ ਜਿਹੜੇ ਕਿ ਕੱਚੀ ਛੱਤ ਲਿਆ ਗਏ। ਉਹਨਾਂ ਦੇ 3 ਮੌਕੇ ਦੇ 3 ਪੂਰੇ ਹੋ ਗਏ। ਅਸੀਂ ਪੂਰੇ ਮਤਲਬ ਪਿੰਡ ਦੇ ਪੂਰੇ ਪਿੰਡ ਦੇ ਜਿੰਨੇ ਮੈਂਬਰ ਹੀ ਆਪਣੇ ਅਸੀਂ ਜਿੰਨੇ ਸਾਡੇ ਆਂਢ ਗੁਆਂਢ ਜਿੰਨੇ ਵੀ ਆਏ ਸਾਰਿਆਂ ਨੇ ਵਿਚਾਰਿਆਂ ਨੇ ਬੜੇ ਮਿਹਨਤ ਮਤਲਬ ਬੜੀ ਮੁਸ਼ਕਿਲ ਦੇ ਨਾਲ ਵਿੱਚੋਂ ਪੁੱਟਿਆ, ਮਲਬੇ ਚੋਂ ਕੱਢਿਆ। ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਪਿੰਡ ਵਾਸੀਆਂ ਨੇ ਸਰਕਾਰ ਤੋਂ ਪੀੜਤ ਪਰਿਵਾਰ ਲਈ ਮਾਲੀ ਸਹਾਇਤਾ ਦੀ ਮੰਗ ਕੀਤੀ ਹੈ। ਪਠਾਨਕੋਟ ਤੋਂ ਧਰਮਿੰਦਰ ਠਾਕੁਰ, ਜਗਬਾਣੀ ਟੀਵੀ।